मैं टेस्ट कराया सीगा अपना हेल्थ दा, मैं सिक फील कर रहा सीगा, ते मेरा टेस्ट पॉजिटिव आ गया सीगा कोरोना दा। जदों मैनू पता लग गया तां मैं काफ़ी डर गया। फैमिली दे भी थोड़ी दे टेस्ट होणगे सारिआं दे, ते मैनू बहुत फिकर। मैं अपने एक अलग फ्लोर दे उत्ते अपने घर अपने रूम दे विच हैगा, तो उत्ते सैपरेटली मेरा बाहर खाना रख जाते हैं, तो उतो चक के मैं खा लैंदा हाँ। मैं बिल्कुल ठीक हाँ, नॉर्मल है, कोई प्रॉब्लम नहीं मैनू। कुछ दिन पहला मैं टेस्ट कराया सीगा अपना हेल्थ दा, मैं सिक फील कर रहा सीगा, ते मेरा टेस्ट पॉजिटिव आ गया सीगा कोरोना दा, जो कि अजकल बीमारी सब नू पता चल रही है COVID-19। उदा मैं टेस्ट कराया सी, ते वो टेस्ट मेरा पॉजिटिव आ गया सीगा, ते मैं खुद डर गया सी, परिवार सारा दोस्त मित्र सारे। वो भी सी कोई बीमारी ही इदां दी है कि सब नू इदा फिक्र हो गया सीगा। मैं चाहिया सी भी ये बीमारी किसी नू ना दसी जावे, भी चलो मैनू पता लग गया, फैमिली नू पता लग गया, तो ये चीज़ सीक्रेट ही रहन दो, क्योंकि मैं अपने घर ही सीगा, घर मैं अपने अलग किसी रूम दे विच हैगा, कोई प्रोपर डॉक्टर वाली मैनू कोई लोड़ नहीं पई भी इदा मैनू होस्पिटल दाखिल करने वाली। पॉजिटिव सी जदों मैं, बहुत सारे मैसेज, बहुत सारे दोस्त मित्र ने मैसेज आ रहे थे, पता लग गया सीगा। चाहुंदा नहीं सीगा कि किसी नू पता लगे बीमारी हैगी, कुछ दिन च ठीक हो जानी है, कुछ डर भी सीगा। तां किसी मीडिया वाले नू पता लग्या तो खबर इदा चलदी चलदी, फिर बहुत सारे न्यूज़पेपर, बहुत सारे सोशल साइटां ते जिथे जिथे सब कहते हैं भी मैं पोस्ट पाएगा, पर बहुत सारे न्यूज़ वाले ने मैनू बिना कन्फर्म करे, मेरी बिना टीम तो कन्फर्म करे बिना ही चक के सारे ने पॉजिटिव ठोकता सी, पॉजिटिव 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 कुलविंदर बिल्ला पॉजिटिव। पर मेरे हिसाब नाल एक बारी पूछना तो बहुत जरूरी बनता है, तो मेरी टीम तो, मेरे ऑफिशियल नंबर तो, मेरी फैमिली तो, या मैं फोन अटेंड कर सकता किसी का तो मैं दस सकता सी आई थिंक। पर चलो इदा दी चीज़ा कदे लुकिया नहीं रहनिया, लुकाना भी नहीं चाहिए, चलो पता लग गया तो उहदे नाल बहुत सारे नू फिक्र होया, बहुत सारे दोस्तों मित्रों ने मैनू मैसेज किए, कॉल कीतियां, कॉल्स मैनी उस दिनों के मैं प्रोपर लैनी आपके आप संभव भी नहीं समझता, क्योंकि मैं फोन इदा दे आते सी तो बंदे ऑटोमैटिकली डर भी हुंदा है, विच बहुत तरह के फोन होंगे, चंगे वाले भी होंगे, कई होंगे डर वाले होंगे, हर बंद ने अपनी अपनी सलाह भी देनी होंगी है, तो करके मैं फोन बिल्कुल ही नहीं अटेंड कर रहा, ना मात्र ही फोन अटेंड कर रहा। अज टेस्ट करवाए नू मैनू, मैं सारी कहानी दसूँगा भी ये कितों स्टार्ट होया, की गल किवें मेनली। बाकी सब तो पहला सारिआं दा थैंक यू सो मच कि तुसी ने मेरी फिक्र कीती, तां तुसी मैसेज कीते, कॉल कीतियां, ते ओबवियसली जिहनूं आपां प्यार करदे आं, अपना समझदे आं, तां उन्हूं आपां हमेशा हाल चाल पुछदे ही हाँ। बंदा बहुत इहो जिहे भी दोस्त मित्रां दे मैसेज कॉल आए, जो कि हो सकता मेरे नाल किसी चीज़ों नाराज़गी भी होवे, जां कदे मेरे नाल नहीं सी गल करदे, उन्हां दीआं भी मैं पोस्टां शेयर हुंदीआं देखियां, जिन्हां नाल मेरी कदे भी गल नहीं सी हुंदी, उन्होंने भी मेरे हाल चाल पुछिया, ते बहुत चंगा लग्गिया मैनूं। कहिंदे हुंदे ने बंदा खुशी च नहीं खड़दा किसी नाल, जो बंदा किसी नाल दुख पिया होवे तो वह बंदा किसी नाल दुख तकलीफ दे मौके दे उत्ते तुहाडा कोई बंदा हाल चाल पुछ लैंदा तां तुसीं ऑटोमैटिकली तुसीं ठीक हो जांदे होगे, ऑटोमैटिकली तुहाडे अंदर जिहड़ी विल पावर है ऑटोमैटिकली होर स्ट्रोंग हो जांदी है। अच्छा, मैं स्टार्ट तो गल दसदा भी पॉजिटिव बारे, पहला सारा नू मेरी प्रोपर गल आवाज़ प्रोपर समझ आ रही है सब कितने, सारिआं नू जविंदर सिंह बरनाला, सत श्री अकाल बाई जी, मनीष फिर पर कदों। अच्छा जी, मैं
ਬੇਅੰਤ ਕੌਰ ਬਰਾੜ, ਗੋਡ ਬਲੈਸ ਯੂ ਬਾਈ ਜੀ, ਥੈਂਕ ਯੂ ਜੀ ਸਿੰਘ, ਸੋਰੀ ਆਈ ਡਿਡਨਟ ਨੋ। ਅੱਛਾ ਜੀ, ਮੈਂ ਦੱਸਦਾ ਜਿਨ੍ਹਾਂ ਨੂੰ ਨਹੀਂ ਪਤਾ ਸੀਗਾ ਵੀ ਮੈਂ ਕਰੋਨਾ ਪੋਜ਼ੀਟਿਵ ਆ ਗਿਆ ਸੀਗਾ, ਉਹ ਦੱਸਣਾ ਚਾਹੁੰਦਾ ਹੈਗਾ। ਦੇਖੋ, ਮੈਨੂੰ ਲੱਗਦਾ ਹੁੰਦਾ ਸੀਗਾ ਪਹਿਲਾਂ ਦੇ ਐਕਸਪੀਰੀਅੰਸ, ਮੈਨੂੰ ਤੁਹਾਨੂੰ ਕਿੱਥੋਂ ਹੋਜੂ, ਆਪਾਂ ਨੂੰ ਕਿੱਥੋਂ ਹੋਜੂਗਾ, ਨਾ ਨਾ ਆਪਾਂ ਨੂੰ ਕਿੱਥੋਂ ਹੋਜੂ, ਆਪਣਾ ਮੈਂ ਦੇਖਿਆ ਤਾਂ ਨਹੀਂ, ਮੈਂ ਆਪਣੇ ਨਾਲ ਦੇ ਕਿਸੇ ਬੰਦੇ ਨੂੰ ਹੋਇਆ ਜਾਂ ਉਹਨੂੰ ਹੋਜੂਗਾ ਕੋਈ ਇੱਦਾਂ ਦਾ ਨਾ। ਅਤੇ ਕਲੀਅਰਲੀ ਸਾਰੇ ਮੈਨੂੰ ਲੱਗਦਾ ਵੀ ਜਿੰਨਾ ਚਿਰ ਬੰਦਾ ਐਕਸਪੀਰੀਅੰਸ ਨਹੀਂ ਦੇਖਦਾ ਨਾ, ਉਨਾ ਚਿਰ ਕਿਸੇ ਨੂੰ ਇਹ ਚੀਜ਼ ਦਾ ਅਹਿਸਾਸ ਨਹੀਂ ਹੁੰਦਾ ਹੈਗਾ। ਅਤੇ ਮੈਨੂੰ ਜਦੋਂ ਮੈਂ ਕੁਛ ਦਿਨਾਂ ਤੋਂ ਸਿੱਕ ਜਿਹਾ ਫੀਲ ਕਰ ਰਿਹਾ ਸੀ, ਮੇਰੀ ਨੈੱਕ, ਮੇਰੇ ਮੋਢੇ ਭੂਹੀ ਕਾਫੀ ਪੇਨ ਸੀਗਾ, ਹੋਰ ਤਰੀਕੇ ਦਾ ਪੇਨ ਸੀਗਾ ਵੀ ਇੱਦਾਂ ਦਾ ਕਦੇ ਫੀਲ ਸੋਚਿਆ ਨਹੀਂ ਸੀ ਵੀ ਇੱਦਾਂ ਦਾ ਵੀ ਕਦੇ ਹੋਰ ਤਰ੍ਹਾਂ ਦਾ ਦਰਦ ਸੀਗਾ, ਨੋਰਮਲ ਜੀ ਮੈਂ ਸੋਚਾਂ ਵੀ ਅਲੱਗ ਜਿਹੇ ਤਰ੍ਹਾਂ ਦਾ। ਅਤੇ ਅੱਖਾਂ ਗਰਮ ਸੀਗੀਆਂ, ਬੁਖਾਰ ਮੈਨੂੰ ਹੈ ਨਹੀਂ ਸੀਗਾ, ਸਰੀਰ ਇੱਦਾਂ ਲੱਗਦਾ ਜਿਵੇਂ ਕਿਸੇ ਨੂੰ ਬੁਖਾਰ ਹੋਏ ਤੋਂ ਬਾਅਦ ਪ੍ਰੋਪਰ ਐਂ ਟੁੱਟਿਆ ਜਿਹਾ ਹੁੰਦਾ ਸਰੀਰ, ਜੀਰੋ ਜੀਰੋ ਜਾਨ ਜੀ, ਵੀਕਨੈਸ ਜੀ, ਹੈ ਨਾ। ਅਤੇ ਉਦੋਂ ਮੈਂ ਸੋਚਿਆ ਮਹਾਂ ਵੀ ਵੈਸੇ ਮੇਰੀ ਆਦਤ ਹੈ ਵੀ ਮੈਂ ਹਰ ਦੋ ਤਿੰਨ ਮਹੀਨਿਆਂ ਬਾਅਦ ਵੀ ਮੈਂ ਆਪਣੇ ਰੂਟੀਨ ਬੋਡੀ ਚੈੱਕਅਪ, ਫੁੱਲ ਬੋਡੀ ਚੈੱਕਅਪ ਕਰਾਉਂਦਾ ਰਹਿੰਦਾ, ਜੇ ਮੈਨੂੰ ਮਾੜਾ ਜਿਹਾ ਵੀ ਹੋਵੇ, ਵਹਿਮ ਹੋਵੇ ਤਾਂ ਮੈਂ ਟੈਸਟ ਕਰਾ ਲੈਂਦਾ ਹੁੰਦਾ। ਅਤੇ ਇੱਕ ਅਸੀਂ ਸ਼ੂਟ ਦਾ ਪਲੈਨ ਵੀ ਬਣਾ ਰਹੇ ਸੀ ਵੀ ਅਸੀਂ ਕਿਤੇ ਸ਼ੂਟ ਲਈ ਜਾਵਾਂਗੇ ਤਾਂ ਉਹਦੇ ਲਈ ਆਪਣੀ ਰਿਪੋਰਟ ਵੀ ਨਾਲ ਲੈ ਜਾਵਾਂਗੇ, ਤਾਂ ਕਰਕੇ ਵੀ ਆਟੋਮੈਟਿਕਲੀ ਜਿਵੇਂ ਕਿਤੇ ਆਊਟ ਆਫ ਸਟੇਟ ਜਾਂਦਾ ਤਾਂ ਤੁਹਾਡੇ ਕੋਲ ਰਿਪੋਰਟ ਹੋਊਗੀ ਤਾਂ ਤੁਹਾਡੀ ਤਾਂ ਤੁਹਾਨੂੰ ਜਾਣ ਦਿੱਤਾ ਜਾਂਦਾ, ਉੱਥੇ ਰਹਿਣ ਦਿੱਤਾ ਜਾਂਦਾ। ਅਤੇ ਅਸੀਂ ਇੱਦਾਂ ਮੈਂ ਨੋਰਮਲੀ ਤਰੀਕੇ ਦੇ ਉੱਤੇ, ਇਹ ਨਹੀਂ ਸੋਚਿਆ ਸੀ ਵੀ ਮੈਨੂੰ ਕਰੋਨਾ ਹੋਊ ਜਾਂ ਕੁਛ ਵੀ ਹੋਊਗਾ। ਅਤੇ ਜਦੋਂ ਮੈਂ ਟੈਸਟ ਕਰਵਾਇਆ, ਟੈਸਟ ਉਸ ਦਿਨ ਮੈਂ ਦੋ ਜਗ੍ਹਾ ਤੋਂ ਕਰਵਾਇਆ ਟੈਸਟ, ਇੱਕ ਟੈਸਟ ਦੀ ਤਾਂ ਰਿਪੋਰਟ ਜਲਦੀ ਆ ਜਾਣੀ ਸੀ, ਇੱਕ ਦੀ ਰਿਪੋਰਟ ਜੀ ਤੀਜੇ ਦਿਨ ਆਉਣੀ ਸੀਗੀ। ਅਤੇ ਮੈਨੂੰ ਐਸੀ ਵਹਿਮ ਸੀਗਾ ਵੀ ਮੈਂ ਕਰਵਾ ਲੈਣਾ ਚਾਹੀਦਾ, ਕਈ ਵਾਰ ਕੁਛ ਵੀ ਆਪਾਂ ਜਿੱਦਾਂ ਅੱਜ ਕੱਲ੍ਹ ਸਾਰੇ ਅਫਵਾਹਾਂ ਜਾਂ ਕੁਛ ਵੀ ਗੱਲਾਂ ਸੁਣਦੇ ਹਾਂ ਵੀ ਹਾਂ ਸ਼ਾਇਦ ਕੋਈ ਸਿਸਟਮ ਹੈ ਅੱਜ ਕੱਲ੍ਹ ਸਭ ਨੂੰ ਪੋਜ਼ੀਟਿਵ ਦੇ ਰਹੇ ਹੈ, ਤਾਂ ਮੈਨੂੰ ਵੀ ਹੋ ਸਕਦਾ ਵੀ ਹੋ ਸਕਦਾ ਵੀ ਮੈਨੂੰ ਵੀ ਕਿਤੇ ਪੋਜ਼ੀਟਿਵ। ਮੈਂ ਇੱਕ ਥਾਂ 'ਤੇ ਜਦੋਂ ਕਰਾਇਆ ਤਾਂ ਮੈਨੂੰ ਵਿਦਨ ਦੋ ਤਿੰਨ ਘੰਟਿਆਂ ਦੇ ਉੱਤੇ ਜਦੋਂ ਮੈਨੂੰ ਰਿਪੋਰਟ ਆਈ ਤਾਂ ਮੇਰਾ ਪੋਜ਼ੀਟਿਵ ਆ ਗਿਆ। ਤਾਂ ਮੈਂ ਟੋਟਲੀ ਪੂਰਾ ਹੀ ਕਲੀਅਰਲੀ ਸੱਚੀ ਦੱਸਾਂ ਤਾਂ ਪੂਰਾ ਡਰ ਗਿਆ, ਅਤੇ ਡਰਿਆ। ਅਤੇ ਉਸ ਤੋਂ ਬਾਅਦ ਅਗਲੀ ਰਿਪੋਰਟ ਮੇਰੀ ਤੀਜੇ ਦਿਨ ਆਉਣੀ ਸੀ, ਜੋ ਕਿ ਗਾਜ਼ੀਆਬਾਦ, ਉੱਥੇ ਜਾ ਕੇ ਟੈਸਟ ਲੈਬ ਦੇ ਵਿੱਚ ਜਾਂਦੀ ਹੈ ਅਤੇ ਉੱਥੇ ਜਾ ਕੇ ਪ੍ਰੋਪਰਲੀ ਤੁਹਾਡਾ ਰਿਪੋਰਟ ਆਉਂਦੀ ਹੈ, ਤਾਂ ਤੁਹਾਨੂੰ ਦੱਸਦੇ ਹਾਂ ਵੀ ਪੋਜ਼ੀਟਿਵ ਹੈ ਨੈਗੇਟਿਵ ਹੈ। ਅਤੇ ਬਾਕੀ ਸਭ ਤੋਂ ਵੱਡਾ ਜਦੋਂ ਮੈਨੂੰ ਇਹ ਪਤਾ ਲੱਗਿਆ ਤਾਂ ਮੈਂ ਕਾਫੀ ਡਰ ਗਿਆ, ਡਰਿਆ। ਤਾਂ ਮੈਨੂੰ ਮੇਰੇ ਮਿੱਤਰ ਨੇ ਗਏ ਇੱਥੇ ਫੋਰਟਿਸ ਦੇ ਵਿੱਚ, ਕਮਲ ਭਾਅ ਜੀ ਅਤੇ ਸਾਡਾ ਮੇਰਾ ਵੀਰ ਬਲਜੀਤ, ਉਹਨਾਂ ਨੇ ਕਿਹਾ ਭਾਅ ਜੀ ਕੋਈ ਇੱਦਾਂ ਦੀ ਉਹ ਚੱਕਰ ਵਾਲੀ ਗੱਲ ਨਹੀਂ, ਤੁਸੀਂ ਆਪਣੇ ਫੋਨ ਘਰੇ ਰਹੋ, ਵੀ ਕੋਈ ਟੈਨਸ਼ਨ ਵਾਲੀ ਗੱਲ ਨਹੀਂ, ਆਪਣਾ ਆਰਾਮ ਨਾਲ ਤੁਸੀਂ, ਅਸੀਂ ਉਹਨੂੰ ਆਹ ਮੈਡੀਸਨ ਲਿਖ ਦਿਆਂਗੇ, ਅੱਜ ਆਹ ਮੈਡੀਸਨ ਹੈਗੀ ਜੋ ਵੀ ਹੈ, ਮੈਡੀਸਨ ਤਾਂ ਹੈ ਨਹੀਂ ਕੋਈ ਵੀ ਵੈਸੇ, ਵੀ ਆਹ ਚੀਜ਼ਾਂ ਤੁਹਾਨੂੰ ਦੱਸ ਦਿਆਂਗੇ, ਆਹ ਚੀਜ਼ਾਂ ਤੁਸੀਂ ਮੰਗਵਾ ਲਓ, ਅਤੇ ਬਾਕੀ ਇਕੱਲੇ ਆਪਣੇ ਰੂਮ ਦੇ ਵਿੱਚ ਅਲੱਗ ਹੋ ਜਾਓ ਅਤੇ ਬਾਬਾ ਮਿਹਰ ਕਰੋ। ਅਤੇ ਮੈਂ ਜਦੋਂ ਆਪਣੇ ਆਪ ਨੂੰ ਰੂਮ ਦੇ ਵਿੱਚ ਇਕੱਲਾ ਉਹ ਕਰ ਲਿਆ, ਅਤੇ ਮੈਨੂੰ ਸਭ ਤੋਂ ਵੱਡਾ ਫਿਕਰ ਇਹ ਸੀ ਵੀ ਮੇਰੇ ਨਾਲ ਜੋ ਮੇਰੀ ਫੈਮਿਲੀ ਦੇ ਮੈਂਬਰ ਸੀ, ਮੇਰੀ ਬੇਟੀ ਸਾਂਝ ਅਤੇ ਵਾਈਫ, ਮੰਮੀ, ਡੈਡੀ, ਐਂ ਸੀ ਵੀ ਜੇ ਨਾ ਕਰੇ ਬੇਟੀ ਨੂੰ ਹੋ ਗਿਆ ਤਾਂ ਉਹਨੂੰ ਸਾਂਭੂ ਕੌਣ, ਛੋਟੇ ਬੱਚਿਆਂ ਦੀ ਮੀਨਸ, ਉਹਨਾਂ ਦਾ ਮੈਨੂੰ ਆਪਣੇ ਨਾਲੋਂ ਜ਼ਿਆਦਾ ਫਿਕਰ ਸੀ ਬਹੁਤ ਜ਼ਿਆਦਾ, ਕਿਉਂਕਿ ਤੁਸੀਂ ਮੈਂ ਆਪਣੀ ਤੁਸੀਂ ਦੇਖਿਆ ਨਾ ਸੋਸ਼ਲ ਮੀਡੀਆ 'ਤੇ ਸਾਂਝ ਦੀਆਂ ਮੈਂ ਵੀਡੀਓ ਪਾਉਂਦਾ ਰਹਿੰਦਾ, ਉਹਦੇ ਨਾਲ ਖੇਡਦਾ, ਹੱਸਦਾ ਖੇਡਦਾ, ਬਹੁਤ ਜ਼ਿਆਦਾ ਮੇਰਾ ਜੇ ਸੋਸ਼ਲ ਮੀਡੀਆ ਦੇ ਉੱਤੇ ਕੋਈ ਨਾ ਕੋਈ ਚੀਜ਼ਾਂ ਪਾਉਣਾ, ਮੈਂ ਸਨੈਪਚੈਟ, ਇੰਸਟਾਗ੍ਰਾਮ ਦੇ ਉੱਤੇ 80% ਸਾਂਝ ਦੀਆਂ ਆਉਂਦੀਆਂ ਨੇ, ਅਤੇ ਮੈਨੂੰ ਬੜਾ ਉਹਦਾ ਡਰ ਵੀ ਕਿਤੇ ਉਹਨੂੰ ਵਿਚਾਰੀ ਨੂੰ ਹੋ ਗਿਆ, ਨਿੱਕੀ ਹੈ 2 ਸਾਲ ਦੀ ਹੈ ਜੀ, ਅਤੇ ਜਾਂ ਵਾਈਫ ਨੂੰ ਵੀ ਹੋ ਗਿਆ ਤਾਂ ਉਹਨੂੰ ਸਾਂਭੂ ਕਹੂ ਕੌਣ, ਅਤੇ ਬੜਾ ਫਿਕਰ ਸੀਗਾ। ਅਤੇ ਪਰ ਉਹਨਾਂ ਨੂੰ ਕਿਸੇ ਨੂੰ ਸਿਮਟਮਸ ਕੋਈ ਨਹੀਂ ਸੀਗੇ, ਵੀ ਕੋਈ ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਸੀਗੀ। ਅਤੇ ਉਦੋਂ ਬਾਅਦ ਫਿਰ ਜਦੋਂ ਮੈਨੂੰ ਐਸੀ ਵੀ ਗੱਲ ਨਹੀਂ ਕਿਸੇ ਨੂੰ ਪਤਾ ਲੱਗਣੀ ਚਾਹੀਦੀ ਵੀ ਨਹੀਂ, ਉਦੋਂ ਬਾਅਦ ਫਿਰ ਮੈਨੂੰ ਗਵਰਨਮੈਂਟ ਦੇ ਜੋ ਗਵਰਨਮੈਂਟ ਦੀ ਜੋ ਰਿਪੋਰਟ ਜਾਂਦੀ ਹੈ ਉਹਨਾਂ ਵਿੱਚ ਜੋ ਮੇਰਾ ਹੈ, ਤਾਂ ਮੈਨੂੰ ਵੀ ਨੋਰਮਲੀ ਕਾਲ ਕੀਤੀ ਗਈ, ਤਾਂ ਉਹਨਾਂ ਨੇ ਕਿਹਾ ਵੀ ਤੁਹਾਡੇ ਘਰ ਅਸੀਂ ਆਉਂਦੇ ਹਾਂ ਜੀ, ਅਤੇ ਡਾਕਟਰ ਨੀਰੂ ਜੀ ਨੇ ਉਹਨਾਂ ਨਾਲ ਮੇਰੀ ਗੱਲਬਾਤ ਹੋਈ, ਅਤੇ ਪ੍ਰੋਪਰ ਉਹਨਾਂ ਨੇ ਫਿਰ ਘਰ ਦੇ ਬਾਹਰ ਜਿਵੇਂ ਬੋਰਡ ਲੱਗਦਾ ਉਦੋਂ ਬੋਰਡ ਲਾਇਆ। ਅਤੇ ਬਾਕੀ ਮੈਂ ਆਪਣੇ ਆਪ ਨੂੰ
ਇਕੱਲਾ ਰੱਖ ਲਿਆ ਅਤੇ ਉਹਨਾਂ ਨੇ ਕਿਹਾ ਵੀ ਫੈਮਿਲੀ ਵੀ ਤੁਹਾਡੇ ਉਹ ਹੋਣੀ ਹੈਗੀ, ਫੈਮਿਲੀ ਦੀ ਵੀ ਤੁਹਾਡੀ ਦੇ ਟੈਸਟ ਹੋਣਗੇ ਸਾਰਿਆਂ ਦੇ, ਅਤੇ ਮੈਨੂੰ ਬਹੁਤ ਫਿਕਰ. ਅਤੇ ਨੈਕਸਟ ਡੇ ਉਹਨਾਂ ਦੇ ਟੈਸਟ ਲਈ ਉਹਨਾਂ ਨੇ ਆਪਣੇ ਸੈਂਪਲ ਦਿੱਤੇ. ਅਤੇ ਮੇਰਾ ਪਹਿਲਾ ਦਿਨ ਸਟਾਰਟ ਹੋਇਆ, ਪਹਿਲੇ ਦਿਨ ਬਹੁਤ ਹੀ ਜ਼ਿਆਦਾ ਦਿੱਕਤ ਵਾਲਾ ਸੀਗਾ ਬਹੁਤ, ਕਿਉਂਕਿ ਸੋਚ ਰਿਹਾ ਸੀ, ਦਿਮਾਗ ਫਟ ਰਿਹਾ ਸੀਗਾ ਵੀ ਕੀ ਹੋਊਗਾ, ਪੇਨ ਵੀ ਸੀ ਅਤੇ ਡਰ ਬਹੁਤ ਵੱਡਾ ਸੀਗਾ. ਐਂ ਸੀ ਕੋਈ ਕੁਛ ਵੀ ਹੋ ਸਕਦਾ ਹੈਗਾ, ਜਿੱਦਾਂ ਜਿੱਡਾ ਇਹ ਚੀਜ਼ ਦਾ ਸਭ ਨੂੰ ਡਰ ਹੈ, ਇਹ ਖਤਰਨਾਕ ਜਿੱਦਾਂ ਸੁਣੀ ਹੈ ਸਭ ਤੋਂ ਵੀ ਇੱਦਾਂ ਸੋਚਦਾ. ਫਸਟ ਡੇ ਮੈਂ ਤੁਹਾਨੂੰ ਕਹਾਣੀ ਦੱਸਦਾ ਹੈਗਾ, ਹੌਲੀ ਹੌਲੀ ਫਿਰ ਮੈਂ ਨੈਕਸਟ ਡੇ ਸਾਰੇ ਦਿਨਾਂ ਦੇ ਉੱਤੇ ਆਊਂਗਾ. ਅਤੇ ਜਦੋਂ ਇਹ ਮੈਂ ਅੱਜ ਮੈਨੂੰ 8ਵਾਂ 9ਵਾਂ ਦਿਨ ਹੈ ਜਿੱਦਾਂ ਮੈਂ ਟੈਸਟ ਕਰਾਇਆ ਸੀਗਾ, ਅਤੇ ਉਦੋਂ 3-4 ਦਿਨ ਪਹਿਲਾਂ ਮੈਂ ਆਪਣੇ ਆਪ ਨੂੰ ਥੋੜ੍ਹਾ ਜਿਹਾ ਫੀਲ ਕਰ ਰਿਹਾ ਸੀ, ਸਿੱਖ ਫੀਲ ਕਰ ਰਿਹਾ ਸੀਗਾ. ਅਤੇ ਅਗਲੇ ਦਿਨ ਟੈਸਟ ਲਈ ਉਹਨਾਂ ਦੀਆਂ ਉਹ ਰਿਪੋਰਟਾਂ ਦੇ ਕੇ ਆ ਗਏ, ਅਤੇ ਮੈਂ ਆਪਣੇ ਰੂਮ ਦੇ ਵਿੱਚ ਮੇਰਾ ਖਾਣਾ ਬਾਹਰੇ, ਮੈਂ ਆਪਣੇ ਇੱਕ ਅਲੱਗ ਫਲੋਰ ਦੇ ਉੱਤੇ ਆਪਣੇ ਘਰ ਆਪਣੇ ਰੂਮ ਦੇ ਵਿੱਚ ਹੈਗਾ, ਅਤੇ ਉੱਥੇ ਸੈਪਰੇਟਲੀ ਮੇਰਾ ਬਾਹਰੇ ਖਾਣਾ ਰੱਖ ਜਾਂਦੇ ਆ, ਅਤੇ ਉੱਥੋਂ ਚੱਕ ਕੇ ਮੈਂ ਖਾ ਲੈਂਦਾ ਹੈਗਾ ਟੀ ਵੀ ਦੇਖਦਾ ਫੋਨ ਦੇ ਉੱਤੇ. ਇੱਦਾਂ ਮੇਰੀ ਰੂਟੀਨ ਡੇਲੀ ਦੀ. ਅਤੇ ਫਸਟ ਡੇ ਜਦੋਂ ਇੱਦਾਂ ਲੰਘਿਆ ਤਾਂ ਬਹੁਤ ਜ਼ਿਆਦਾ ਫਿਕਰ ਸੀਗਾ, ਜਿਵੇਂ ਜਿਵੇਂ ਮੈਨੂੰ ਬਹੁਤ ਸਾਰੇ ਜਿੰਨੇ ਕੁ ਮੈਂ ਕਾਲ ਅਟੈਂਡ ਕਰ ਰਿਹਾ ਸੀਗਾ. ਉਸ ਤੋਂ ਬਾਅਦ ਸਾਡੇ ਮੇਰੇ ਜਿੰਨਾ ਜਿੰਨਾ ਨੂੰ ਇਹ ਤੋਂ ਪਹਿਲਾਂ ਹੋਇਆ ਸੀਗਾ, ਇੱਕ ਸਾਡਾ ਮੇਰਾ ਮਿੱਤਰ ਹੈਗਾ, ਮੈਂ ਨਾਂ ਨਹੀਂ ਦੱਸੂੰਗਾ ਵੀ ਕਿਹਨੂੰ ਹੋਇਆ ਸੀਗਾ, ਅਤੇ ਉਹਨੇ ਮੈਨੂੰ ਦੱਸਿਆ ਵੀ ਯਾਰ ਕਿ ਵੀ ਕੋਈ ਚੱਕਰ ਵਾਲੀ ਗੱਲ ਨਹੀਂ, ਇੰਨੇ ਦਿਨ ਬਾਅਦ ਤੂੰ ਠੀਕ ਹੋ ਜਾਏਗਾ, 4-5 ਦਿਨਾਂ ਬਾਅਦ, ਪਹਿਲੇ 4-5 ਦਿਨ ਔਖਾ ਰਹੇਗਾ, ਉਦੋਂ ਬਾਅਦ ਤੂੰ ਠੀਕ ਹੋ ਜਾਏਗਾ, ਐਵੇਂ ਹੋ ਗਿਆ ਮੈਂ. ਉਦੋਂ ਬਾਅਦ ਇੱਕ ਸਾਡੇ ਮੇਰੇ ਮਾਸੜ ਜੀ ਨੇਗੇ ਪਟਿਆਲੇ ਦੇ, ਉਹਨਾਂ ਨੂੰ ਵੀ ਹੋ ਗਿਆ ਸੀਗਾ, ਅਤੇ ਉਹਨਾਂ ਨੇ ਵੀ ਦੱਸਿਆ ਵੀ ਐਂ ਕਰਕੇ ਕੋਈ ਡਰਨ ਵਾਲੀ ਗੱਲ ਨਹੀਂ ਹੈਗੀ. ਬਹੁਤ ਪੋਜ਼ੀਟਿਵਲੀ ਉਹਨਾਂ ਨੇ ਮੈਨੂੰ ਫੋਨ ਕੀਤੇ, ਅਤੇ ਬਹੁਤ ਚੰਗੇ ਮੈਨੂੰ ਉਹਨਾਂ ਨੇ ਚੰਗੀ ਬਿਲ ਪਾਵਰ ਦੀ ਉਹਨਾਂ ਨੇ ਮੈਨੂੰ ਤਸੱਲੀ ਦਿੱਤੀ ਵੀ ਬਸ ਬਿਲ ਪਾਵਰ ਦੀ ਸਾਰੀ ਗੇਮ ਹੈਗੀ, ਵੀ ਕੋਈ ਚੱਕਰ ਵਾਲੀ ਗੱਲ ਨਹੀਂ, ਕੁਛ ਨਹੀਂ ਹੁੰਦਾ, ਨੋਰਮਲ ਰਹਿ, ਠੀਕ ਹੋ ਜਾਏਗਾ ਤੂੰ. ਮੈਨੂੰ ਉਹਨੇ ਚੀਜ਼ਾਂ ਦੱਸੀਆਂ. ਸਭ ਤੋਂ ਵੱਡੀ ਗੱਲ ਵੀ ਇਹਦੀ ਕੋਈ ਮੈਡੀਸਨ ਹੈ ਨਹੀਂ. ਅਤੇ ਅੱਜ ਵੈਸੇ ਮੈਂ ਤੁਹਾਨੂੰ ਪਹਿਲਾਂ ਆਪਦਾ ਦੱਸ ਵੀ ਅੱਜ ਮੈਨੂੰ 8ਵਾਂ 9ਵਾਂ ਦਿਨ ਹੈ, ਮੈਂ ਬਿਲਕੁਲ ਠੀਕ ਹਾਂ, ਨੋਰਮਲ ਹੈ, ਹੁਣ ਕੋਈ ਪ੍ਰੋਬਲਮ ਨਹੀਂ ਮੈਨੂੰ, ਕੋਈ ਮੈਨੂੰ ਬੁਖਾਰ ਨਹੀਂ, ਕੋਈ ਜ਼ੁਕਾਮ ਨਹੀਂ, ਕੋਈ ਖੰਘ ਨਹੀਂ, ਕੋਈ ਬੋਡੀ ਪੇਨ ਨਹੀਂ, ਕੋਈ ਵੀਕਨੈਸ ਨਹੀਂ ਹੈਗੀ, ਬਿਲਕੁਲ ਠੀਕ ਹੈ, ਬਿਲਕੁਲ ਜਿਹਨੂੰ ਕਹਿੰਦੇ ਵੀ ਓਕੇ ਰਿਪੋਰਟ ਹੈਗਾ. ਬਸ ਆਪਣੇ ਰੂਮ 'ਚ ਹਾਂ ਫਿਲਹਾਲ, ਹਜੇ ਬਾਹਰੇ ਮੈਂ ਨਹੀਂ ਜਾ ਰਿਹਾ. ਅਤੇ ਜਦੋਂ ਫਸਟ ਡੇ ਮੈਂ ਲੰਘਾਇਆ ਅਤੇ ਸੈਕਿੰਡ ਡੇ ਮੈਨੂੰ ਤੀਜੇ ਦਿਨ ਸਭ ਤੋਂ ਜਦੋਂ ਤੀਜਾ ਦਿਨ ਆਇਆ, ਤੀਜੇ ਦਿਨ ਜਦੋਂ ਆਇਆ ਤਾਂ ਮੈਨੂੰ ਅਗਲੇ ਦਿਨ ਵੀ ਰਿਪੋਰਟ ਨਹੀਂ ਆਈ ਘਰਦਿਆਂ ਦੀ, ਮੈਨੂੰ ਐਸੀ ਸ਼ਾਮ ਨੂੰ ਆਜੂਗੀ. ਫਿਰ ਚੌਥੇ ਦਿਨ ਜਦੋਂ ਜਾ ਕੇ ਰਿਪੋਰਟ ਆਈ ਤਾਂ ਮੈਂ ਆਪਦੇ ਆਪ ਨੂੰ ਠੀਕ ਫੀਲ ਤਾਂ ਕਰਨ ਲੱਗ ਗਿਆ ਸੀ, ਪਰ ਜਦੋਂ ਰਿਪੋਰਟ ਆਈ ਵੀ ਸਾਰੇ ਮੇਰੇ ਫੈਮਿਲੀ ਦੇ ਮੈਂਬਰ ਸਾਰੇ ਨੈਗੇਟਿਵ ਨੇ, ਤਾਂ ਮੈਂ 50% ਤਾਂ ਮੈਂ ਵੈਸੇ ਹੀ ਠੀਕ ਹੋ ਗਿਆ. ਮੈਨੂੰ ਲੱਗਿਆ ਵੀ ਬਾ ਚੱਕ ਹੁਣ ਨਹੀਂ, ਕੁਛ ਨਹੀਂ ਹੁੰਦਾ, ਮੈਨੂੰ ਕੁਛ ਹੋ ਜੂਗਾ, ਪਰ ਪਰਿਵਾਰ ਮੰਮੀ ਡੈਡੀ ਬੱਚੇ ਉਹਨਾਂ ਦਾ ਮੈਨੂੰ ਸਭ ਤੋਂ ਵੱਡੀ ਫਿਕਰ ਸੀਗੀ ਵੀ ਉਹ ਉਹਨਾਂ ਨੂੰ ਨਾ ਬਸ ਨਿਕਲ ਆਵੇ ਕਿਤੇ, ਵੀ ਸਾਂਝ ਨੂੰ ਕੌਣ ਦੇਖੂਗਾ, ਵਿਚਾਰੀ ਨੂੰ ਹੋ ਗਿਆ ਤਾਂ, ਛੋਟੀ ਇਮਿਊਨਿਟੀ ਇੰਨੀ ਬੱਚੇ ਦੀ, ਛੋਟੇ ਦੀ ਸੁਣਿਆ ਵੀ ਇੰਨੀ ਸਟਰੋਂਗ ਨਹੀਂ ਹੁੰਦੀ. ਅਤੇ ਮੈਂ ਜੋ ਵੀ ਮੇਰੇ ਮਿੱਤਰ ਦੋਸਤ ਸੀ ਸਾਰਿਆਂ ਨੇ ਆਪਣੇ ਆਪ ਨੂੰ, ਜੋ ਮੇਰੇ ਸਰਕਲ ਦੇ ਵਿੱਚ ਸਾਰਿਆਂ ਨੇ ਆਪਣੇ ਆਪ ਨੂੰ, ਉਹਨਾਂ ਨੇ ਦੇਖਿਆ ਵੀ ਜੋ ਕੋਈ ਉਹਨਾਂ ਨੂੰ ਕੋਈ ਸਿਮਟਮ ਹੈਗੇ ਆ ਤਾਂ ਉਹ ਟੈਸਟ ਕਰਾ ਲੈਣ, ਜੇ ਨਹੀਂ ਹੈਗੇ ਤਾਂ 2-4 ਦਿਨ ਵੇਟ ਕਰਕੇ ਆਪਦਾ ਉਹ ਕਰਾ. ਸਾਰੇ ਬਾਬੇ ਜੀ ਮੇਰੇ ਨਾਲ ਬਿਲਕੁਲ ਓਕੇ ਰਿਪੋਰਟ, ਕਿਸੇ ਨੂੰ ਕੋਈ ਪ੍ਰੋਬਲਮ ਨਹੀਂ, ਫੈਮਿਲੀ ਮੈਂਬਰ ਸਾਰੇ ਨੈਗੇਟਿਵ ਆ ਗਏ, ਅਤੇ ਮੈਂ ਆਟੋਮੈਟਿਕਲੀ ਬਹੁਤ ਜ਼ਿਆਦਾ ਠੀਕ ਹੋ ਗਿਆ, 50% ਮੈਂ ਠੀਕ ਹੋ ਗਿਆ, ਮੇਰੀ ਪੇਨ ਘੱਟ ਗਈ. ਅਤੇ ਫਿਰ ਉਸ ਤੋਂ ਬਾਅਦ ਮੈਂ ਹੁਣ ਤੁਹਾਨੂੰ ਦੱਸਦਾ ਵੀ ਇਹਦੀ ਦਵਾਈਆਂ ਦੀ ਗੱਲ ਕੀ, ਵੀ ਦਵਾਈ ਕੀ ਹੈ, ਕਿਉਂਕਿ ਹਰ ਕੋਈ ਬੰਦਾ ਮੈਨੂੰ ਫੋਨ ਕਰਕੇ ਕਹਿੰਦਾ ਸੀ ਆਹ ਲਓ, ਕੋਈ ਕਹਿੰਦਾ ਸੀ ਆਹ ਲਓ, ਕੋਈ ਮੇਨਲੀ ਜੋ ਮੈਂ ਆਪਣੇ ਐਕਸਪੀਰੀਅੰਸ ਕੀਤਾ, ਮੈਨੂੰ ਜੋ ਲੱਗਿਆ ਵੀ ਇਹਦੇ ਵਿੱਚ ਕੀ ਕਰੋਨਾ ਦੇ ਵਿੱਚ ਸਭ ਤੋਂ ਵੱਡੀ ਸੀ ਪੈਰਾਸੀਟਾਮੋਲ, ਮੈਨੂੰ ਦੱਸੀਆਂ ਗਈਆਂ ਵੀ ਜਦੋਂ ਤੁਹਾਨੂੰ ਬੁਖਾਰ ਹੈ ਤਾਂ ਉਦੋਂ ਤੁਸੀਂ ਪੈਰਾਸੀਟਾਮੋਲ ਲੈਣਾ, ਉਸ ਤੋਂ ਇਲਾਵਾ ਇੱਕ ਜ਼ਿੰਕ ਹੈ ਵਿਟਾਮਿਨ ਨੇ ਸਾਡੇ, ਉਹਦੀ ਟੈਬਲੇਟ ਸੀਗੀ. ਅਤੇ ਉਸ ਤੋਂ ਇਲਾਵਾ ਇੱਕ ਲਿਮਸੀ ਜੋ ਕਿ ਉਹ ਵੀ ਵਿਟਾਮਿਨ ਦੀ ਹੈ ਆਪਣੀ, ਅਤੇ ਉਹ ਤੁਹਾਡੀ ਇਮਿਊਨਿਟੀ ਨੂੰ ਠੀਕ ਕਰਾ ਦੇ. ਅਤੇ ਉਹ ਗੋਲੀਆਂ ਮੈਂ ਨੋਰਮਲੀ ਤੌਰ ਦੇ ਉੱਤੇ ਲੈਣੀਆਂ ਸੀ, ਅਦਰਵਾਈਜ਼ ਉਸ ਤੋਂ ਇਲਾਵਾ ਦੇਸੀ ਚੀਜ਼ਾਂ ਜਿਹੜੀਆਂ ਕਿ ਜਿਵੇਂ ਕਾੜਾ ਹੋ ਗਿਆ ਅਤੇ ਤੁਹਾਡਾ ਕੋਕੋਨਟ ਵਾਟਰ ਹੋ ਗਿਆ, ਚੀਜ਼ਾਂ ਸਾਰੀਆਂ ਗਰਮ A to Z ਗਰਮ, ਕੋਈ ਨੋਰਮਲ ਵਾਟਰ ਵੀ ਨਹੀਂ, ਜੋ ਕਿ ਆਰ ਓ ਦਾ ਨੋਰਮਲ ਵਾਟਰ ਹੁੰਦਾ ਹੈ ਉਹ ਵੀ ਨਹੀਂ ਪੀਣਾ, ਠੰਡਾ ਤਾਂ ਭੁੱਲ ਕੇ ਵੀ ਨਹੀਂ ਪੀਣਾ ਹੈਗਾ.
ਅਤੇ ਬਾਕੀ ਦਿਨ ਦੇ ਵਿੱਚ 4-5 ਵਾਰੀ ਮੈਂ ਸਟੀਮ ਲੈਂਦਾ ਸੀਗਾ, ਗਰਾਰੇ ਕਰਦਾ ਸੀਗਾ ਹਲਦੀ ਨਾਲ ਨਮਕ ਵਾਲੇ। ਅਤੇ ਮੈਂ ਇਹ ਸੀ ਵੀ ਕੋਈ ਖੰਘ ਜ਼ੁਕਾਮ ਜੇ ਜ਼ਿਆਦਾ ਹੋ ਗਿਆ ਤਾਂ ਵਿਗੜ ਗਿਆ ਤਾਂ ਕੋਈ ਸਾਹ ਦੀ ਪ੍ਰੋਬਲਮ ਆ ਗਈ ਅਤੇ ਵੀ ਮੈਂ ਔਖਾ ਹੋ ਜੂਗਾ, ਜ਼ਿਆਦਾ ਪ੍ਰੋਬਲਮ ਆ ਜੂਗੀ। ਅਤੇ ਉੱਦਾਂ ਮੈਂ ਇਹ ਚੀਜ਼ਾਂ ਲੈਂਦਾ ਰਿਹਾ ਅਤੇ ਸੁਬਾਹ ਉੱਠਦਾ ਸੀਗਾ, ਸੁਬਾਹ ਉੱਠ ਕੇ ਮੈਂ ਯੋਗਾ ਕਰਦਾ ਸੀਗਾ, ਕਪਾਲ ਭਾਤੀ ਜਿਹਨੂੰ ਕਹਿੰਦੇ ਹੈਗੇ, ਉਹ ਆਪਣੇ ਲੰਗਸ ਲਈ। ਤੁਹਾਨੂੰ ਪਤਾ ਹੀ ਹੈ ਵੀ ਕਪਾਲ ਭਾਤੀ ਕਿਹੜੀ ਹੈ, ਤੁਸੀਂ ਚੈੱਕ ਕਰ ਸਕਦੇ ਹੋ ਜਿਨ੍ਹਾਂ ਨੂੰ ਨਹੀਂ ਪਤਾ ਯੋਗਾ ਦੇ ਵਿੱਚ। 5-10 ਮਿੰਟ, ਕਿਉਂਕਿ ਇੰਨਾ ਸਰੀਰ ਤਕੜਾ ਨਹੀਂ ਸੀਗਾ ਵੀ ਮੈਂ ਆਪਣੇ ਆਪ ਨੂੰ ਪੁਸ਼ਅਪ ਕਰ ਲਾਂ, ਵੀ ਮੈਂ ਐਕਸਰਸਾਈਜ਼ ਕਰ ਸਕਾਂ। ਬਟ 15-20 ਮਿੰਟ ਜਿੰਨੇ ਕੁ ਮੇਰੇ ਤੋਂ ਹੁੰਦਾ ਸੀ ਵੀ ਮੈਂ ਆਪਣੇ ਆਪ ਨੂੰ ਸਟੈਚਿੰਗ ਅਤੇ ਯੋਗਾ ਕਰਦਾ ਸੀਗਾ। ਅਤੇ ਉਸ ਤੋਂ ਬਾਅਦ ਇੱਦਾਂ ਦਾ ਮੇਰਾ ਰੂਟੀਨ ਸੀ ਵੀ ਆਹ ਚੀਜ਼ਾਂ ਕਾੜਾ ਗਰਮ ਚੀਜ਼ਾਂ ਲੈਣੀਆਂ। ਅਤੇ ਕਈ ਬੰਦਿਆਂ ਨੂੰ ਹੁੰਦਾ ਵੀ ਇਹਦੇ ਵਿੱਚ ਟੇਸਟ ਖਤਮ ਹੋ ਜਾਂਦਾ, ਸਮੈਲ ਟੇਸਟ 0% ਹੋ ਜਾਂਦਾ, ਵੀ ਸਮਝ ਹੀ ਨਹੀਂ ਆਉਂਦੀ ਵੀ ਮੈਂ ਕੀ ਖਾ ਰਿਹਾ। ਕਿਸੇ ਨੂੰ ਇਹ ਨਹੀਂ ਪਤਾ ਲੱਗਦਾ ਵੀ ਐਗਜ਼ਾਮਪਲ ਕਿਸੇ ਨੂੰ ਕੋਈ ਪਿਆਜ਼ ਦੇ ਤਾ, ਗੰਢਾ ਦੇ ਤਾ, ਗੰਢੇ ਦੀ ਤੁਹਾਨੂੰ ਪਤਾ ਵੈਸੀ ਸਮੈਲ ਹੁੰਦੀ ਹੈਗੀ, ਉਹ ਕਈ ਬੰਦੇ ਨੂੰ ਪਤਾ ਨਹੀਂ ਲੱਗਦਾ ਵੀ ਗੰਢਾ ਖਾ ਰਿਹਾ ਮੈਂ। ਕਈ ਬੰਦੇ ਕਹਿੰਦੇ ਵੀ ਇਹ ਚਿਕਨ ਖਾਂਦੇ ਸੀ, ਸਾਨੂੰ ਐਂ ਲੱਗਦਾ ਕੋਈ ਅਸੀਂ ਕੋਈ ਰਾਵੜ ਦੀ ਚੀਜ਼ ਚੱਬ ਰਹੇ ਹੁੰਦੇ ਹਾਂਗੇ, ਕੋਈ ਇੱਦਾਂ ਦੀ ਕੋਈ ਚੀਜ਼ ਸੀ। ਪਰ ਮੈਨੂੰ ਇੱਦਾਂ ਨਹੀਂ, ਮੈਨੂੰ ਸਮੈਲ ਵਾਲੀ ਕੋਈ ਪ੍ਰੋਬਲਮ ਨਹੀਂ ਹੋਈ, ਮੈਂ ਠੀਕ ਰਿਹਾ ਇੱਦਾਂ। ਅਤੇ ਬੋਡੀ ਪੇਨ ਸੀ, ਬੁਖਾਰ ਮਾੜਾ ਮੋਟਾ ਬੁਖਾਰ ਸੀਗਾ, ਮੈਨੂੰ ਕੋਈ ਇੱਦਾਂ ਨਹੀਂ ਸੀ ਜ਼ਿਆਦਾ ਬੁਖਾਰ ਸੀਗਾ, 37.34 ਦੇ ਨੇੜੇ ਤੇੜੇ ਸੀਗਾ। ਉਦੋਂ ਬਾਅਦ ਉਹ ਘੱਟਦਾ ਗਿਆ, ਠੀਕ ਹੁੰਦਾ ਗਿਆ, ਮੈਂ ਬਿਲਕੁਲ 99 ਕੁ ਬੁਖਾਰ ਸੀਗਾ। ਕਈ ਡਾਕਟਰ ਨੂੰ ਬੁਖਾਰ ਮੰਨਦੇ ਵੀ ਆ, ਕਈ ਨਹੀਂ ਵੀ ਮੰਨਦੇ ਹੈਗੇ, 99 ਉਨਾ ਕੁ ਸੀਗਾ। ਅਤੇ ਹੌਲੀ ਹੌਲੀ ਵੈਸੇ ਇੱਦਾਂ ਮੇਰਾ ਚੱਲਦਾ ਗਿਆ, ਇੱਕ ਦਿਨ ਲੰਘਿਆ, ਦੋ ਦਿਨ ਇੱਦਾਂ ਸੀਗਾ। ਔਖਾ ਵੀ ਰੂਮ ਦੇ ਵਿੱਚ ਆਪਣੇ ਆਪ ਨੂੰ ਰੱਖਣਾ ਇਕੱਲੇ ਨੂੰ, ਅਤੇ TV ਦੇ ਉੱਤੇ ਆਪਣੇ ਆਪ ਬਹੁਤ ਸਾਰੀਆਂ ਚੀਜ਼ਾਂ, ਸੁਬਾਹ ਉੱਠ ਕੇ ਗੁਰਬਾਣੀ ਕੀਰਤਨ ਸੁਣਦਾ ਸੀਗਾ, ਚੰਗੀ ਕੀਰਤਨੀਆਂ ਨੂੰ ਸੁਣਿਆ ਬਹੁਤ ਚੀਜ਼ਾਂ। ਅਤੇ ਉਸ ਤੋਂ ਇਲਾਵਾ ਫੋਨ ਦੇ ਉੱਤੇ ਬਹੁਤ ਜ਼ਿਆਦਾ ਟਾਈਮ ਹੁੰਦਾ ਸੀ, ਕਾਫੀ ਫਿਲਮਾਂ ਦੇਖੀਆਂ। ਅਤੇ ਇੱਦਾਂ ਮੇਰਾ ਜਿਹੜਾ ਸਫ਼ਰ ਸੀਗਾ ਉਹ ਅੱਜ ਤੋਂ ਲੈ ਕੇ 8ਵਾਂ ਦਿਨ ਹੈਗਾ, 9ਵਾਂ ਹੁਣ, ਵੀ ਮੈਂ ਬਿਲਕੁਲ ਬਾਬੇ ਦੀ ਮਿਹਰ ਨਾਲ ਤੰਦਰੁਸਤ ਹਾਂਗਾ। ਅਤੇ ਜੋ ਮੇਰੇ ਦੋਸਤ ਮਿੱਤਰਾਂ ਭਰਾਵਾਂ ਨੇ ਮੈਨੂੰ ਹਾਲ ਚਾਲ ਪੁੱਛਿਆ, ਸਾਰਿਆਂ ਲਈ ਥੈਂਕ ਯੂ ਸੋ ਮੱਚ।